ਸੋ ਲੋਕ ਮਹੱਲਾ ਦੂਜਾ ਸਾਵਣ ਆਇਆ ਏ ਸਖੀ ਕੰਤੈ ਚਿਤ ਕਰੇ ਹੋ ਨਾਨਕ ਝੂਰ ਮਰਹਿ ਦੁਹਾ ਗਣੀ ਜਿਨ ਅਵਰੀ ਲਾਗਾ ਨੇਹੋ ਮਹੱਲਾ ਦੂਜਾ ਸਾਵਣ ਆਇਆ ਏ ਸਖੀ ਜਲ ਹਰ ਬਰਸਨ ਹਾਰ ਨਾਨਕ ਸੁਖ ਸਵਨ ਸੁਹਾਗਣੀ ਜਿਨ ਸਹ ਨਾਲ ਪਿਆਰ ਪੌੜੀ ਆਪੇ ਝਿੰਜ ਪਵਾਈ ਮੱਲਾ ਖਾੜਾ ਰਜਿਆ ਲੱਥੇ ਪੜ ਤੂ ਪਾਏ ਗੁਰਮੁਖ ਮਚਿਆ ਮਨਮੁਖ ਮਾਰੇ ਪਛਾੜ ਮੂਰਖ ਕੱਚਿਆ ਆਪ ਭੜੈ ਮਾਰੇ ਆਪ ਆਪ ਕਾਰਜ ਰਚਿਆ ਸਭਨਾ ਖਸਮ ਏਕ ਹੈ ਗੁਰਮਖ ਜਾਣੀਐ ਹੁਕਮੀ ਲਿਖੈ ਸਿਰ ਲੇਖ ਵੇਣ ਕਲਮ ਮਸਵਾਣੀਐ ਸਤ ਸੰਗਤ ਮੇਲਾਪ ਜਿੱਥੈ ਹਰ ਗੁਣ ਸਦਾ ਵਖਾਣੀਐ ਨਾਨਕ ਸੱਜਾ ਸਬਦ ਸਲਾਹੀ ਸੱਚ ਪਛਾਣੀਐ ਅਸ ਲੋਕ ਮਹੱਲਾ ਤੀਜਾ ਊਨਵ ਊਨਵ ਆਇਆ ਅਵਰ ਕਰੀਂਦਾ ਵਨ ਕਿਆ ਜਾਣਾ ਤਿਸ ਸਾਹ ਸੋ ਕੀਵ ਰਹਿਸੀ ਰੰਗ ਰੰਗ ਰਹਿਆ ਤਿਨ ਕਾਮਣੀ ਜਿਨ ਮਨ ਭਉ ਪਾਉ ਹੋਏ ਨਾਨਕ ਪੈ ਪਾਏ ਬਾਹਰੀ ਤਿਨ ਤਨ ਸੁਖ ਨ ਹੋਏ ਮਹੱਲਾ ਤੀਜਾ ਉਨਵ ਉਨਵ ਆਇਆ ਵਰਸੈ ਨੀਰ ਨਿਪੰਗ ਨਾਨਕ ਦੁਖ ਲਾਗਾ ਤਿਨ ਕਾਮਣੀ ਜਿਨ ਕੰਤੈ ਸਿਉ ਮਨ ਭੰਗ ਪੌੜੀ ਦੋਵੈ ਤਰਫਾ ਉਪਾਇ ਇਕ ਵਰਤਿਆ ਬੇਦ ਬਾਣੀ ਵਰਤਾਏ ਅੰਦਰਵਾਦ ਕਤਿਆ ਪਰਵਿਰਤ ਨਿਰਵਿਰਤ ਹਾਠਾ ਦੋਵੈ ਵਿਚ ਧਰਮ ਫਿਰੈ ਰਹਿ ਬਾਰਿਆ ਮਨ ਮੁਖ ਕੱਚੇ ਕੂੜਿਆ ਇਨੀ ਨੇਚੋ ਦਰਗਹਿ ਹਾਰਿਆ ਗੁਰਮਤੀ ਸ਼ਬਦ ਸੂਰ ਹੈ ਕਾਮ ਕ੍ਰੋਧ ਜਿਨੀ ਮਾਰਿਆ ਸਚੈ ਅੰਦਰ ਮਹਿਲ ਸ਼ਬਦ ਸਵਾਰਿਆ ਸੇ ਭਗਤ ਤੁਧ ਭਾਵ ਦੇ ਸਚੈ ਨਾਇ ਪਿਆਰਿਆ ਸਤਗੁਰ ਸੇਵਨ ਆਪਣਾ ਤਿਨਾ ਵਿਟਹੁ ਹੋਵਾਰਿਆ ਸਲੋਕ ਮਹਲਾ 3 ਉਨਵ ਉਨਵ ਆਇਆ ਵਰਸੈ ਲਾਇ ਚੜੀ ਨਾਨਕ ਪਾਣੈ ਚੱਲੈ ਕੰਤ ਕੈ ਸੁਮਾਣੇ ਸਦਾਰਲੀ ਮਹੱਲਾ ਤੀਜਾ ਕਿਆ ਉਠ ਉਠ ਦੇਖੋ ਬਪੜੇ ਇਸ ਮੇਗੈ ਹੱਥ ਕਿਸ਼ਨਾਹੇ ਜਿਨ ਇਹੋ ਮੇਗ ਪੜਾਇ ਤਿਸ ਰਖੋ ਮਨ ਮਾਹਿ ਤਿਸਨੋ ਮਨ ਵਸਾਏ ਸੀ ਜਾ ਕੋ ਨਦਰ ਕਰੇ ਨਾਨਕ ਨਦਰੀ ਬਾਰੀ ਸਭ ਕਰਨ ਭਲਾਹ ਕਰੇ ਪਉੜੀ ਸੋਹਾਰ ਸਦਾ ਸਰੇਵੀਐ ਜਿਸ ਕਰਤ ਨ ਲਾਗੇ ਵਾਰ ਆ ਡਾਣੇ ਆਕਾਸ ਕਰ ਕਿਨ ਮਹਿ ਟਾਹੀ ਉਸਾਰਣ ਹਾਰ ਅਪੇ ਜਗਦੇ ਉਪਾਇ ਕੈ ਕੁਦਰਤ ਕਰੇ ਵਿਚਾਰ ਮਨਮੁਖ ਅੱਗੇ ਲੇਖਾ ਮੰਗੀਐ ਬਹੁਤੀ ਹੋਵੇ ਮਾਰ ਗੁਰਮੁਖ ਪਾਤ ਸਿਓ ਲੇਖਾ ਨਿਬੜੈ ਬਖਸੀ ਸਿਫਤ ਭੰਡਾਰ ਓਥੈ ਹੱਥ ਨਾ ਅਪੜੈ ਕੂਕ ਨ ਸੁਣੀਐ ਪੁਕਾਰ ਓਥੈ ਸਤਗੁਰ ਬੇਲੀ ਹੋਵੇ ਕੱਢ ਲਏ ਅੰਤਿਵਾਰ ਇਨਾ ਜਨਤਾ ਨੂੰ ਹੋਰ ਸੇਵਾ ਨਹੀਂ ਸਤਿਗੁਰ ਸਿਰ ਕਰਤਾਰ ਸਲੋਕ ਮਹੱਲਾ 3 ਬਾબીਹਾ ਜਿਸ ਨੂੰ ਤੂੰ ਪੁਕਾਰਦਾ ਤਿਸ ਨੂੰ ਲੋਚੈ ਸਭ ਕੋਏ ਆਪਣੀ ਕਿਰਪਾ ਕਰ ਕੇ ਵਸਸੀ ਵਾਣ ਤ੍ਰਿਣ ਹਰਿਆ ਹੋਏ ਗੋਰ ਪ੍ਰਸਾਦੀ ਪਾਈਐ ਵਿਰਲਾ ਬੂਝੈ ਕੋਏ ਬਹਿਦਿਆ ਉੱਟਦਿਆ ਨਿਤ ਧਾਈਐ ਸਦਾ ਸਦਾ ਸੁਖ ਹੋਇ ਨਾਨਕ ਅੰਮ੍ਰਿਤ ਸਦ ਹੀ ਵਰਸਦਾ ਗੁਰਮੁਖ ਦੇਵੈ ਹਰਿ ਸੋਇ ਮਹੱਲਾ ਤੀਜਾ ਕਲਮਲ ਹੋਈ ਮੇਦਨੀ ਅਰਦਾਸ ਕਰੇ ਲਿਵਲਾਇ ਸਚੈ ਸੁਨਿਆ ਕੰਨ ਦੇ ਧੀਰਕ ਦੇਵੈ ਸਹਿਜ ਸੁਭਾਈ ਇੰਦਰ ਨੂੰ ਫਰਮਾਇਆ ਉੱਠਾ ਸਹਿਬਰ ਲਾਏ ਅੰਨ ਧਨ ਉਪਜੈ ਬਹੁ ਕਣਾ ਕੀਮਤ ਕਹਿਣ ਨ ਜਾਏ ਨਾਨਕ ਨਾਮ ਸਲਾਹੇ ਤੂ ਸਭਨਾ ਜੀ ਆ ਦੇਦਾਰ ਜਿ ਕ ਸੰਭਾਹੇ ਜਿਤ ਖਾਦੈ ਸੁਖ ਉਪਜੈ ਫਿਰ ਦੁਖ ਨ ਲਾਗੈ ਆਏ ਪੌੜੀ ਹਰ ਜੀਉ ਸੱਚਾ ਸੱਚ ਤੂ ਸੱਚੇ ਲੈ ਹੈ ਮਿਲਾਏ ਦੂਜੈ ਦੂਜੀ ਤਰਫ ਹੈ ਕੂੜ ਮਿਲੈ ਨਾ ਮਿਲਿਆ ਜਾਏ ਆਪ ਜੋੜ ਵਿਛੋੜਿਆ ਆਪੇ ਕੁਦਰਤ ਦੀ ਦਿਖਾਏ ਮੋਹ ਸੋਗ ਵਿਜੋਗ ਹੈ ਪੂਰਬ ਲਿਖਿਆ ਕਮਾਈ ਹਉ ਬਲਹਾਰੀ ਤਿਨ ਗਉ ਜੋ ਹਰ ਚਰਣੀ ਰਹਿ ਲੇਵਲਾਈ ਜੀਵ ਜਲ ਮਹਿ ਕਮਲ ਅਲਿਪਤ ਹੈ ਐਸੀ ਬਣਤ ਬਣਾਏ ਸੇ ਸੁਖੀਏ ਸਦਾ ਸੋਹਣੇ ਸੇ ਸੁਖੀਏ ਸਦਾ ਸੋਹਣੇ ਜਿਨ ਵਿੱਚ ਹੋ ਆਪ ਗਵਾਏ ਤਿਨ ਸੋਗ ਵਿਜੋਗ ਕਦੇ ਨਹੀਂ ਜੋ ਹਰ ਕੈ ਅੰਕ ਸਮਾਏ ਸਲੋਕ ਮਹੱਲਾ ਤੀਜਾ ਨਾਨਕ ਸੋ ਸਾਲਾਹੀਐ ਜਿਸ ਵਸ ਸਭ ਕਿਛ ਹੋਏ ਤਿਸੈ ਸ੍ਰੀ ਬਹੁ ਪ੍ਰਾਣੀ ਹੋ ਤਿਸ ਬਿਨ ਅਵਰ ਨ ਕੋਇ ਗੁਰਮੁਖ ਹਰਿ ਪ੍ਰਭ ਮਨ ਵਸੈ ਤਾਂ ਸਦਾ ਸਦਾ ਸੁਖ ਹੋਇ ਸਹਸਾ ਮੂਲ ਨ ਹੋਵਈ ਸਭ ਚਿੰਤਾ ਵਿੱਚ ਹੋ ਜਾਇ ਜੋ ਕਿਸ ਹੋਇ ਸੋ ਸਹਿਜੀ ਹੋਇ ਕਹਿਣਾ ਕਿਸੂ ਨ ਜਾਇ ਸੱਚਾ ਸਾਹਿਬ ਮਨ ਵਸੈ ਤਾਂ ਮਨ ਚਿੰਦਿਆ ਫਲ ਪਾਈ ਨਾਨਕ ਤਿਨ ਕਾ ਆਖਿਆ ਆਪ ਸੁਣੀ ਜੇ ਲਇਨ ਪੰਨੇ ਪਾਈ ਮਹੱਲਾ ਤੀਜਾ ਅੰਮ੍ਰਿਤ ਸਦਾ ਵਰਸਦਾ ਪੂਜਨ ਪੂਜਣ ਹਾਰ ਗੁਰਮਖ ਜਿਨੀ ਬੁੱਝਿਆ ਹਰ ਅੰਮ੍ਰਿਤ ਰਖਿਆ ਔਰ ਧਾਰ ਹਰ ਅੰਮ੍ਰਿਤ ਬੀਵੈ ਸਦਾ ਰੰਗ ਰਾਤੇ ਹਉਮੈ ਤ੍ਰਿਸਨਾ ਮਾਰ ਅੰਮ੍ਰਿਤ ਹਰ ਕਾ ਨਾਮ ਹੈ ਵਰਸੈ ਕਿਰਪਾ ਧਾਰ ਨਾਨਕ ਗੁਰਮਖ ਨਦਰੀ ਆਇਆ ਹਰ ਆਤਮ ਰਾਮ ਮੁਰਾਰ ਪੌੜੀ ਅਤਲ ਕਿਉ ਤੋ ਲੀਐ ਵਿਣ ਤੋਲੇ ਪਾਇਆ ਨ ਜਾਏ ਗੁਰ ਕੈ ਸਬਦ ਵਿਚਾਰੀਐ ਗੁਣ ਮੈਂ ਰਹੈ ਸਮਾਈ ਆਪਣਾ ਆਪ ਆਪ ਤੋਲਸੀ ਆਪੇ ਮਿਲ ਮਿਲਾਈ ਤੇਸ ਕੀ ਕੀਮਤ ਨਾ ਪਵੈ ਕਹਿਣਾ ਕਿਛੂ ਨ ਜਾਏ ਹਉ ਬਲਹਾਰੀ ਗੁਰ ਆਪਣੇ ਜਿਨ ਸੱਜੀ ਬੂਜ ਦਿੱਤੀ 부ਝਾਈ ਜਗਤ ਮੁਸੈ ਅੰਮ੍ਰਿਤ ਲੁੱਟੀਐ ਮਨਮੁਖ ਬੂਜ ਨ ਪਾਏ ਵਿਣ ਨਾਵੇ ਨਾਲ ਨ ਚੱਲਸੀ ਜਾਸੀ ਜਨਮ ਗਵਾਏ ਗੁਰਮਤੀ ਜਾਗੀ ਤਿਨੀ ਘਰ ਰਖਿਆ ਦੂਤਾ ਕਾ ਕਿਛ ਨ ਬਸਾਈ ਸੋ ਲੋਕ ਮਹਲਾ ਤੀਜਾ ਬਾਬੀ ਹਾ ਨ ਬਿਲ ਲਾਈ ਨਾ ਤਰਸਾਈ ਇਹੋ ਮਨ ਖਸਮ ਕਾ ਹੁਕਮ ਮੰਨ ਨਾਨਕ ਹੁਕਮ ਮੰਨਿਆ ਤਖ ਉਤਰੈ ਚੜੈ ਚ ਵੱਗਲ ਵਨ ਮਹੱਲਾ ਦੀਜਾ ਬਾ ਬੀਹਾ ਜਲ ਮੈਂ ਤੇਰਾ ਵਾਸ ਹੈ ਜਲ ਹੀ ਮਾਹੇ ਫਿਰਾਹ ਹੈ ਜਲ ਕੀ ਸਾਰ ਨ ਜਾਣ ਹੀ ਤਾਂ ਤੂੰ ਕੂਕਣ ਪਾਹੀ ਜਲ ਥਲ ਚਹੁ ਦਿਸ ਵਰਸਦਾ ਖਾਲੀ ਕੋთა ਨਾਹੀ ਇਤੇ ਜਲ ਵਰਸਦਾ ਤਿਖ ਮਰਹਿ ਭਾਗ ਤਿਨਾ ਕੇ ਨਾਹੀ ਨਾਨਕ ਗੁਰਮੁਖ ਤਿਨ ਸੋਜੀ ਪਈ ਜਿਨ ਵਸਿਆ ਮਨ ਮਾਹੀ ਪੌੜੀ 나ਥ ਜਤੀ ਸਿਧ ਪੀਰ ਕਿਨੈ ਅੰਤ ਨ ਪਾਇਆ ਗੁਰਮੁਖ ਨਾਮ ਧਿਆਇ ਤੁਜੈ ਸਮਾਇ ਜੁਗ ਛਤੀ ਗੁਬਾਰ ਤਿਸ ਹੀ ਪਾਇਆ ਜਲਾ ਬਿੰਬ ਅਸਰਾਲ ਤਿਨੈ ਵਰਤਾਇ ਨੀਲ ਅਨੀਲ ਅਗੰ ਸਰ ਜੀਤ ਸਬਾਇ ਅਗਨ ਉਪਾਈ ਵਾਦ ਭੁਖ ਧਹਾਇਆ ਦੁਨੀਆ ਕੈ ਸਰਕਾਲ ਦੂਜਾ ਪਾਇ ਰਖੈ ਰਖਣਹਾਰ ਜਿਨ ਸਬਦ 부ਝਾਇਆ ਸਲੋਕ ਮਹੱਲਾ ਤੀਜਾ ਇਹੋ ਜਲ ਸਬ ਤੈ ਵਰਸਦਾ ਵਰਸੈ ਪਾਏ ਸੁਭਾਈ ਸੇ ਬਿਰਕਾ ਹਰੀਆਵਲੇ ਜੋ ਗੁਰਮਖ ਰਹਿ ਸਮਾਏ ਨਾਨਕ ਨਦਰੀ ਸੁਖ ਹੋਏ ਇਨਾ ਜਨਤਾ ਕਾ ਦੁਖ ਜਾਏ ਮਹੱਲਾ ਤੀਜਾ ਬਿਨੇ ਰੈਣ ਚਮਕਿਆ ਉੱਠਾ ਸਹਿਬਰ ਲਾਈ ਜਿਤ ਵੁਠੈ ਅਨ ਧਨ ਬਹੁਤ ਊਪਜੈ ਜਾਂ ਸੋਹ ਕਰੇ ਰਜਾਈ ਜਿਤ ਖਾਦੈ ਮਨ ਤ੍ਰਿਪਤੀ ਐ ਜੀਆਂ ਜੁਗਤ ਸਮਾਈ ਇਹੋ ਧਨ ਕਰਤੇ ਕਾ ਖੇਲ ਹੈ ਕਦੀ ਆਵੈ ਕਦੀ ਜਾਇ ਗਿਆਨੀਆਂ ਕਾ ਧਨ ਨਾਮ ਹੈ ਸਦਹੀ ਰਹੈ ਸਮਾਈ ਨਾਨਕ ਜਿਨ ਕੋ ਨਦਰ ਕਰੇ ਤਾਂ ਇਹੋ ਧਨ ਪੱਲੇ ਪਾਈ ਪੌੜੀ ਆਪ ਕਰਾਏ ਕਰੇ ਆਪ ਹੋ ਕੈ ਸਿਓ ਕਰੀ ਪੁਕਾਰ ਆਪੇ ਲੇਖਾ ਮੰਗਸੀ ਆਪ ਕਰਾਏ ਕਾਰ ਜੋ ਤਿਸ ਭਾਵੇ ਸੋ ਥੀਐ ਹੁਕਮ ਕਰੇ ਗਾਵਾਰ ਆਪ ਛਡਾਏ ਛੁੱਟੀਐ ਆਪੇ ਬਖਸਣ ਹਾਰ ਆਪੇ ਵੇਖੇ ਸੁਣੇ ਆਪ ਸਭ ਸਹਿ ਦੇ ਆਧਾਰ ਸਭ ਮਹਿ ਏਕ ਵਰਤਦਾ ਸਿਰ ਸਿਰ ਕਰੇ ਵਿਚਾਰ ਗੁਰਮੁਖ ਆਪ ਵਿਚਾਰੀਐ ਲੱਗੈ ਸੱਚ ਪਿਆਰ ਨਾਨਕ ਕਿਸ ਨੋ ਆਖੀਐ ਆਪੇ ਦੀਵਣ ਹਾਰ ਸੋ ਲੋਕ ਮਹੱਲਾ ਤੀਜਾ ਬਾ ਬੀਹਾ ਇਹੋ ਜਗਤ ਹੈ ਮਤ ਕੋ ਪਰਮ ਭੁਲਾਈ ਇਹੋ ਬਾ ਬੀਹਾ ਪਸੂ ਹੈ ਇਸਨੋ ਬੂਝਣ ਨਾਹਿ ਅੰਮ੍ਰਿਤ ਹਰ ਕਾ ਨਾਮ ਹੈ ਜਿਤ ਪੀਤਾ ਤਿਖ ਜਾਇ ਨਾਨਕ ਗੁਰਮੁਖ ਜਿਨ ਪੀਆ ਤਿਨ ਬੋੜ ਨ ਲਾਗੀ ਆਇ ਮਹੱਲਾ ਤੀਜਾ ਮਲਾਰ ਸੀਤਲ ਰਾਗ ਹੈ ਹਰ ਧਿਆਇ ਸਾਂਤ ਹੋਇ ਹਰ ਜੀਉ ਆਪਣੀ ਕਿਰਪਾ ਕਰੇ ਤਾ ਵਰਤੈ ਸਭ ਲੋਇ ਬੁੱਠੈ ਜੀਆ ਜੁਗਤ ਹੋਇ ਧਰਣੀ ਨੋ ਸੀਗਾਰ ਹੋਇ ਨਾਨਕ ਇਹੋ ਜਗਤ ਸਭ ਜਲ ਹੈ ਜਲ ਹੀ ਤੇ ਸਬ ਕੋ ਇਹ ਗੁਰ ਪ੍ਰਸਾਦੀ ਕੋ ਵਿਰਲਾ ਪੂਜੈ ਸੋ ਜਨ ਮੁਕਤ ਸਦਾ ਹੋਏ ਪੌੜੀ ਸੱਚਾ ਵੇਪਰਵਾਹ ਇਕੋ ਤੂ ਧਣੀ ਤੂ ਸਭ ਕਿਸੇ ਆਪੇ ਆਪ ਦੂਜੇ ਕਿਸ ਗਣੀ ਮਾਨਸ ਕੂੜਾ ਗਰਬ ਸੱਜੀ ਤੁਦ ਮਣੀ ਆਵਾ ਗਉਣ ਰਚਾਈ ਉਪਾਈ ਮੇਦਨੀ ਸਤ ਗੁਰ ਸੇਵੇ ਆਪਣਾ ਆਇਆ ਤਿਸ ਗਣੀ ਜੇ ਹੋ ਮੈਂ ਵਿੱਚ ਹੋ ਜਾਏ ਤਾ ਕੇਹੀ ਗਣਤ ਗਣੀ ਮਨ ਮੁਖ ਮੋਹ ਗੁਬਾਰ ਜਿਉ ਭੁੱਲਾ ਮੰਝ ਵੜੀ ਕੱਟੇ ਪਾਪ ਅਸੰਖ ਨਾਵੇ ਇਕ ਗਣੀ ਸਲੋਕ ਮਹੱਲਾ ਤੀਜਾ ਬਾ ਬੀਹਾ ਖਸਮੈ ਕਾ ਮਹਿਲ ਨ ਜਾਣਹੀ ਮਹਿਲ ਦੇਖ ਅਰਦਾਸ ਪਾਈ ਆਪਣੇ ਭਾਣੇ ਬਹੁਤਾ ਬੋਲਹਿ ਬੋਲਿਆ ਥਾਈ ਨ ਪਾਈ ਖਸਮ ਵੱਡਾ ਦਾਤਾਰ ਹੈ ਜੋ ਇੱਛੇ ਸੋ ਫਲ ਪਾਈ ਬਾ ਬੀਹਾ ਕਿਆ ਬੱਪੜਾ ਜਗਤੈ ਕੀ ਤਿਖ ਜਾਈ ਮਹੱਲਾ ਤੀਜਾ ਬਾ ਬੀਹਾ ਪਿੰਨੀ ਰਹਿਣ ਬੋਲਿਆ ਸਹਜੇ ਸੱਚ ਸੁਭਾਈ ਇਹੋ ਜਲ ਮੇਰਾ ਜੀਉ ਹੈ ਜਲ ਬਿਨ ਰਹਿਣ ਨ ਜਾਏ ਗੌਰ ਸਬਦੀ ਜਲ ਪਾਈਐ ਵਿੱਚ ਹੋ ਆਪ ਗਵਾਈ ਨਾਨਕ ਜਿਸ ਬਿਨ ਚਸਾ ਨ ਜੀਵਦੀ ਸੋ ਸਤਗੁਰ ਦੀਆ ਮਿਲਾਏ ਪੌੜੀ ਆਂਡਪਤਾਲ ਅਸੰਖ ਮੈ ਗਣਤ ਨ ਹੋਈ ਤੂ ਕਰਤਾ ਗੋਬਿੰਦ ਤਉਦ ਸਿਰਜੀ ਤਉਦੈ ਗੋਈ ਲਖ 84 ਮੇਦਨੀ ਤੁਝ ਹੀ ਤੇ ਹੋਈ ਇਕ ਰਾਜੇ ਖਾਨ ਮਲੂਕ ਕਹ ਹੈ ਕਹਾਵਹਿ ਕੋਈ ਇਕ ਸਾਹਸ ਦਾਵਹਿ ਸੰਚ ਧਨ ਦੂਜੈ ਪਤ ਖੋਈ ਇਕ ਦਾਤੇ ਇਕ ਮੰਗਤੇ ਸਬਨਾ ਸਿਰ ਸੋਈ ਵੇਣ ਨਾਵੇ ਬਾਜਾਰੀਆ ਪੀ ਹਾਵਲ ਹੋਈ ਕੂੜ ਨਖੁੱਟੇ ਨਾਨਕਾ ਸੱਚ ਕਰੇ ਸੋ ਹੋਈ ਸਲੋਕ ਮਹੱਲਾ ਤੀਜਾ ਬਾ ਬੀਹਾ ਗੁਣਵੰਤੀ ਮਹਿਲ ਪਾਇਆ ਓ ਗੁਣਵੰਤੀ ਦੂਰ ਅੰਦਰ ਦੇਰੈ ਹਰ ਵਸੈ ਗੁਰਮੁਖ ਸਦਾ ਹਜੂਰ ਊਕ ਪੁਕਾਰ ਨ ਹੋਵਈ ਨਦਰੀ ਨਦਰ ਨਿਹਾਲ ਨਾਨਕ ਨਾਮ ਰੱਦੇ ਸਹਜੇ ਮਿਲੇ ਸ਼ਬਦ ਗੁਰੂ ਕੈ ਕਾਲ ਮਹੱਲਾ ਤੀਜਾ ਬਾ ਬੀਹਾ ਬੇਨਤੀ ਕਰੇ ਕਾਰ ਕਿਰਪਾ ਦੇਹੁ ਜੀ ਅਦਾਨ ਜਲ ਬਿਨ ਪਿਆਸ ਨਾ ਉਤਰੈ ਛੁਟਕ ਜਾਹੇ ਮੇਰੇ ਪ੍ਰਾਨ ਤੂੰ ਸੁਖ ਦਾਤਾ ਬੇਅੰਤ ਹੈ ਗੁਣ ਦਾਤਾ ਨਿਹਾਨ ਨਾਨਕ ਗੁਰਮੁਖ ਬਖਸ਼ ਲਏ ਅੰਤ ਬੇਲੀ ਹੋਏ ਭਗਵਾਨ ਪੌੜੀ ਅਪੇ ਜਗਤ ਉਪਾਏ ਕੈ ਗੁਣ ਔਗਣ ਕਰੇ ਵਿਚਾਰ ਤ੍ਰੈ ਗੁਣ ਸਰਬ ਜੰਜਾਲ ਹੈ ਨਾਮ ਨਤਰੇ ਪਿਆਰ ਗੁਣ ਛੋੜ ਔਗਣ ਕਮਾਵਦੀ ਦਰਗਹਿ ਹੋਏ ਖੁਆਰ ਜੂਐ ਜਨਮ ਤਿਨੀ ਹਾਰਿਆ ਕਿਤ ਆਏ ਸੰਸਾਰ ਸਚੈ ਸਬਦ ਮਨ ਮਾਰਿਆ ਐਹ ਨਿਸ ਨਾਮ ਪਿਆਰ ਜਿਨੀ ਪੁਰਖੀ ਉਰ ਧਾਰਿਆ ਸਚਾ ਅਲਖ ਅਪਾਰ ਤੂ ਗੁਣ ਦਾਤਾ ਨਿਧਾਨ ਹੈ ਅਸੀਂ ਅਵਗਣਿਆਰ ਜਿਸ ਬਖਸੇ ਸੋ ਪਾਏ ਸੀ ਗੁਰ ਸਬਦੀ ਵਿਚਾਰ ਸਲੋਕ ਮਹੱਲਾ 5 ਰਾਤ ਨਾ ਵਿਹਾਵੀ ਸਾਗਦਾ ਜਿਨਾਂ ਵਿਸਰੈ ਨਾ ਰਾਤੀ ਦਿਨਸ ਸੁਹੇਲੀਆ ਨਾਨਕ ਹਰ ਗੁਣ ਗਾਉ ਮਹੱਲਾ 5 ਰਤਨ ਜਵੇਹਰ ਮਾਨਕਾ ਬੇਮਣੀ ਮਥਨ ਨਾਨਕ ਜੋ ਪ੍ਰਭ ਭਾਣਿਆ ਸਚੈ ਦਰ ਸੋਹਨ ਉੜੀ ਸੱਚਾ ਸਤ ਗੁਰ ਸੇਵ ਸੱਚ ਸੰਭਾਲਿਆ ਅੰਤ ਖਲੋਆ ਆਏ ਜੇ ਸਤ ਗੁਰ ਅੱਗੇ ਘਾਲਿਆ ਪੋਹੇ ਨ ਸਕੈ ਜਮਕਾਲ ਸੱਚਾ ਰਖਵਾਲਿਆ ਗੁਰ ਸਾਖੀ ਜੋਤ ਜਗਾਏ ਦੀਵਾ ਬਾਲਿਆ ਮਨਮੁਖ ਵਿਣ ਨਾ ਵੈ ਕੂੜਿਆਰ ਫਿਰਹਿ ਬੇਤਾਲਿਆ ਪਸੂ ਮਾਨਸ ਚੰਮ ਪਲੇਟੇ ਅੰਦਰੋ ਕਾਲਿਆ ਸਭੂ ਵਰਤੈ ਸਚ ਸਚੈ ਸਬਦ ਨਿਹਾਲਿਆ ਨਾਨਕ ਨਾਮ ਨਿਧਾਨ ਹੈ ਪੂਰੈ ਗੁਰ ਦੇਖਾਲਿਆ ਸਲੋਕ ਮਹਲਾ ਤੀਜਾ ਬਾਬੀ ਹੈ ਹੁਕਮ ਪਛਾਣਿਆ ਗੁਰ ਕੈ ਸਹਿਜ ਸੁਭਾਈ ਮੀਗ ਵਰਸੈ ਦਇਆਕਾਰ ਗੂੜੀ ਸਹਿ ਬਰਲਾਈ ਬਾਬੀ ਹੈ ਕੂਕ ਪੁਕਾਰ ਰਹਿ ਗਈ ਸੁਖ ਵਸਿਆ ਮਨ ਆਈ ਨਾਨਕ ਸੋ ਸਾਲ ਆਹੀਐ ਜੇ ਦੇਂਦਾ ਸਭਨਾ ਜੀਆ ਰਿਜਕ ਸਮਾਈ ਮਹੱਲਾ ਤੀਜਾ ਜਾਤ੍ਰਿਕ ਤੂੰ ਨਾ ਜਾਣੀ ਕਿਆ ਤੁਦ ਵਿੱਚ ਤਿਕਾ ਹੈ ਕਿਤ ਪੀਤਾ ਤਿਖ ਜਾਈ ਦੂਜੈ ਪਾਏ ਪਰਮਿਆਂ ਅੰਮ੍ਰਿਤ ਜਲ ਪੱਲੈ ਨਾ ਪਾਈ ਨਦਰ ਕਰੀ ਜੇ ਆਪਣੀ ਤਾਂ ਸਤਗੁਰ ਮਿਲੈ ਸੁਭਾਈ ਨਾਨਕ ਸਤਗੁਰ ਤੇ ਅੰਮ੍ਰਿਤ ਜਲ ਪਾਇਆ ਸਹਜੇ ਰਹਾ ਸੁਮਾਈ ਪੌੜੀ ਇਕ ਵਾਣਖੰਡ ਬੈ ਸਹਜਾਈ ਸਦ ਨ ਦੇਵਹੀ ਇਕ ਪਾਲਾ ਕੱਕਰ ਭੰਨ ਸੀਤਲ ਜਲ ਹੀਵਹੀ ਇਕ ਭਸਮ ਚੜਾਵਹਿ ਅੰਗ ਮੈਲ ਨ ਧੋਵਹੀ ਇਕ ਜਟਾ ਬਿਕਟ ਬਿਕਰਾਲ ਕੁੱਲ ਘਰ ਖੋਵਹੀ ਇਕ ਨਗਨ ਫਿਰਹਿ ਦਿਨ ਰਾਤ ਨੀਂਦ ਨ ਸੋਵਹੀ ਇਕ ਅਗਨ ਜਲਾਵਹਿ ਅੰਗ ਆਪ ਵਿਗੋਵਹੀ ਵਿਣ ਨਾ ਆਵੇ ਤਨ ਛਾਰ ਕਿਆ ਕਹਿ ਰੋਵਹੀ ਸੋਹਨ ਖਸਮ ਦੁਆਰ ਜੇ ਸਤ ਗੁਰ ਸੇਵਹੀ ਸਲੋਕ ਮਹੱਲਾ ਤੀਜਾ ਬਾ ਬੀਹਾ ਅਮਰਤ ਵੇਲੇ ਬੋਲਿਆ ਤੋਂ ਦਰ ਸੁਣੀ ਪੁਕਾਰ ਮੇਘੈ ਨੋ ਫੁਰਮਾਨ ਹੋਆ ਵਰਸੋ ਕਿਰਪਾ ਧਾਰ ਉਹ ਤਿੰਨ ਕੈ ਬਲਹਾਰਣੈ ਜਿਨੀ ਸੱਚ ਰਖਿਆ ਉਰਤਾਰ ਨਾਨਕ ਨਾਮੇ ਸਭ ਹਰੀਆਵਲੀ ਗੁਰ ਕੈ ਸਬਦ ਵਿਚਾਰ ਮਹਲਾ 3 ਬਾਬੀਹਾ ਏਬ ਤੇਰੀ ਤਖਾ ਨਾ ਉਤਰੈ ਜੇ ਸੋ ਕਰਹਿ ਪੁਕਾਰ ਨਦਰੀ ਸਤਗੁਰ ਪਾਈਐ ਨਦਰੀ ਉਪਜੈ ਪਿਆਰ ਨਾਨਕ ਸਾਹਿਬ ਮਨ ਵਸੈ ਵਿੱਚ ਹੋ ਜਾਹਿ ਵਿਕਾਰ ਪੌੜੀ ਇਕ ਜੈਨੀ ਉਜੜ ਪਾਇ ਧਰੋ ਖੁਆਇਆ ਤਿੰਨ ਮੁਖ ਨਾਹੀ ਨਾਮ ਨਾ ਤੀਰਤ ਨਾਇਆ ਹੱਥੀ ਸਿਰ ਖੋਹਾਇਨ ਪਦ ਕਰਾਇਆ ਕੁਚਲ ਰਹੇ ਦਿਨ ਰਾਤ ਸਬਦ ਨ ਪਾਇਆ ਤਿੰਨ ਜਾਤ ਨਾ ਪਤ ਨਾ ਕਰਮ ਜਨਮ ਗਵਾਇਆ ਮਨ ਝੂਠੇ ਵੇ ਜਾਤ ਝੂਠਾ ਖਾਇਆ ਬਿਨ ਸਬਦੈ ਆਚਾਰ ਨਕਿ ਨਹੀਂ ਪਾਇਆ ਗੁਰਮੁਖ ਊ ਅੰਕਾਰ ਸਚ ਸਮਾਇਆ ਸਲੋਕ ਮਹਲਾ ਤੀਜਾ ਸਾਵਣ ਸਰਸੀ ਕਾਮਣੀ ਗੁਰ ਸਬਦੀ ਵਿਚਾਰ ਨਾਨਕ ਸਦਾ ਸੁਹਾਗਣੀ ਗੁਰ ਕਾ ਹੇਤ ਉਪਾਰ ਮਹੱਲਾ ਤੀਜਾ ਸਾਵਣ ਦੱਜੈ ਗੁਣ ਬਾਹਰੀ ਜਿਸ ਦੂਜੈ ਪਾਏ ਪਿਆਰ ਨਾਨਕ ਪਿਰ ਕੀ ਸਾਰ ਨ ਜਾਣਈ ਸਭ ਸੀ ਗਾਰ ਖੁਆਰ ਪਉੜੀ ਸੱਚਾ ਅਲਖ ਅਪੇਉ ਹੱਠ ਨ ਪਤੀਜਈ ਇਕ ਗਾ ਵਹਿ ਰਾਗ ਪਰਿਆ ਰਾਗ ਨ ਭੀਜਈ ਇਕ ਨਾਚੇ ਨੱਚ ਪੂ ਰਹ ਤਾਲ ਭਗਤ ਨ ਕੀ ਜਾਈ ਇਕ ਅੰਨ ਨ ਖਾਹੇ ਮੂਰਖ ਤਿਨਾ ਕਿਆ ਕੀ ਜਾਈ ਤ੍ਰਿਸ਼ਨਾ ਹੋਈ ਬਹੁਤ ਕਿਵੈ ਨ ਤੀ ਜਾਈ ਕਰਮ ਵਦਹਿ ਕੈ ਲੋ ਖਾਪ ਮਰੀ ਜਾਈ ਲਾਹਾ ਨਾਮ ਸੰਸਾਰ ਅੰਮ੍ਰਿਤ ਪੀ ਜਾਈ ਹਰ ਭਗਤੀ ਅਸਨੇਹ ਗੁਰਮੁਖ ਕੀ ਜੈ ਸਲੋਕ ਮਹਲਾ 3 ਗੁਰਮੁਖ ਮਹਲਾਰ ਰਾਗ ਜੋ ਕਰਹਿ ਦਿਨ ਮਨ ਤਨ ਸੀਤਲ ਹੋਏ ਗੁਰ ਸਬਦੀ ਏਕ ਪਛਾਣਿਆ ਏਕੋ ਸੱਚਾ ਸੋਏ ਮਨ ਤਨ ਸੱਚਾ ਸਚ ਮਨ ਸੱਚੇ ਸੱਚੀ ਸੋਏ ਅੰਦਰ ਸੱਚੀ ਭਗਤ ਹੈ ਸਹਜੇ ਹੀ ਪਤ ਹੋਏ ਅਲ ਜੁਗ ਮਹਿ ਕੋਰ ਅੰਧਾਰ ਹੈ ਮਨ ਮੁਖ ਰਾਹ ਨ ਕੋਈ ਸਿਵਡ ਭਾਗੀ ਨਾਨਕਾ ਜਿਨ ਗੁਰਮੁਖ ਪ੍ਰਗਟ ਹੋਇ ਮਹਲਾ ਤੀਜਾ ਇੰਦ ਵਰਸੈ ਕਰ ਦਇਆ ਲੋਕਾਂ ਮਨ ਉਪਜੈ ਜਾਓ ਜਿਸ ਕੈ ਹੁਕਮ ਇੰਦ ਵਰਸਦਾ ਤਿਸ ਕੈ ਸਦ ਬਲਹਾਰੈ ਜਾਓ ਗੁਰਮੁਖ ਸ਼ਬਦ ਸੰਭਾਲੀਐ ਸੱਚੇ ਕੇ ਗੁਣ ਗਾਉ ਨਾਨਕ ਨਾਮ ਰਤੇ ਜਨ ਨਿਰਮਲੇ ਸਹਜੇ ਸੱਚ ਸਮਾਉ ਪੌੜੀ ਪੂਰਾ ਸਾਧੂ ਗੁਰ ਸੇਵ ਪੂਰਾ ਪਾਇਆ ਪੂਰੇ ਕਰਮ ਧਿਆਏ ਪੂਰਾ ਸ਼ਬਦ ਮਨ ਵਸਾਇਆ ਪੂਰ ਗਿਆਨ ਧਿਆਨ ਮੈਲ ਚੁਕਾਇਆ ਹਰ ਸਰ ਤੀਰਥ ਜਾਣ ਮਨੁਆ ਲਾਇਆ ਸਬਦ ਮਰੈ ਮਨ ਮਾਰ ਧਨ ਜਿਣੀ ਦੀ ਮਾਇਆ ਦਰ ਸੱਚੈ ਸਜਿਆਰ ਸੱਚਾ ਆਇਆ ਪੁਛ ਨ ਸਕੈ ਕੋਈ ਜਾਂਖ ਇਸ ਮੈ ਪਾਇਆ ਨਾਨਕ ਸਾਚ ਸਲਾਹ ਲਿਖਿਆ ਪਾਇਆ ਸੁ ਲੋਕ ਮਹੱਲਾ ਪਹਿਲਾ ਕੁਲ ਹਾਂ ਦੇਂਦੇ ਬਾਬਲੇ ਲੈਂਦੇ ਵੱਡੇ ਨਿਲਜ ਚੂਹਾ ਖੱਡ ਨਾ ਮਾਵਈ ਤਿੱਕਲ ਬੰਨੈ ਛੱਜ ਦੇਨ ਦਵਾਈ ਸੇ ਮਰਹਿ ਜਿਨ ਕੋ ਦੇਨ ਸੇ ਜਾਹੇ ਨਾਨਕ ਹੁਕਮ ਨਾ ਜਪਈ ਕਿੱਥੈ ਜਾਏ ਸਮਾਹੀ ਫਸਲ ਅਹਾੜੀ ਏਕ ਨਾਮ ਸਾਵਣੀ ਸਚ ਨਾਉ ਮੈਂ ਮਹਦੂਦ ਲਿਖਾਇਆ ਕਸਮੈ ਕੈ ਦਰ ਜਾਏ ਦੁਨੀਆ ਕੇ ਦਰ ਕੇ ਤੜੇ ਕੀਤੇ ਆ ਵਹਿ ਜਾਏ ਕੀਤੇ ਮੰਗੈ ਮੰਗਤੇ ਕੀਤੇ ਮੰਗ ਮੰਗ ਖ ਜਾਏ ਮਹੱਲਾ ਪਹਿਲਾ ਸੌ ਮਨ ਹਸਤੀ ਘਿਓ ਗੁੜ ਖਾਵੇ ਪੰਜ ਸਹਿ ਦਾਣਾ ਖਾਏ ਡੱਕੈ ਫੂਕੈ ਖਿਹ ਉਡਾਵੇ ਸਾਹੀ ਗਏ ਪਛਤਾਏ ਅੰਦੀ ਫੂਕ ਮੁਈ ਦੇਵਾਨੀ ਖਸਮ ਮਿੱਟੀ ਫਿਰ ਪਾਨੀ ਅਦ ਗੁੱਲਾ ਚੜੀ ਕਾ ਚੁਗਣ ਗੈਣ ਚੜੀ ਬਿਲ ਲਾਇ ਖਸਮੈ ਭਾਵੈ ਉਹਾ ਚੰਗੀ ਜੇ ਕਰੇ ਖੁਦਾਏ ਖੁਦਾਏ ਸਕਤਾ ਸੀਹ ਮਾਰੇ ਸੈ ਮਿਰਿਆ ਸਭ ਪਿੱਛੈ ਪੈ ਖਾਇ ਹੋਇ ਸਤਾਣਾ ਘੁਰੈ ਨਮਾਵੇ ਸਾਹਿ ਗਾਇ ਪਛਤਾਇ ਅੰਧਾ ਕਿਸ ਨੂੰ ਬੁੱਕ ਸੁਣਾਵੇ ਖਸਮੈ ਮੂਲ ਨਾ ਭਾਵੇ ਅਕ ਸਿਓ ਪ੍ਰੀਤ ਕਰੇ ਅਕ ਤਿੱਡਾ ਅਕ ਡਾਲੀ ਬਹਿ ਖਾਇ ਖਸਮੈ ਭਾਵੇ ਉਹ ਖਸਮੈ ਭਾਵੇ ਉਹ ਚੰਗਾ ਜੇ ਕਰੇ ਖੁਦਾਏ ਕੋਦਾਏ ਨਾਨਕ ਦੁਨੀਆ ਚਾਰ ਦਿਹਾੜੀ ਸੁਖ ਕੀਤਾ ਦੁੱਖ ਹੋਈ ਗੱਲਾਂ ਵਾਲੇ ਹਨ ਕਣੀਰੀ ਛੱਡ ਨਾ ਸਕੈ ਕੋਈ ਮੱਖੀ ਮਿੱਠੈ ਮਰਨਾ ਜਿਨ ਤੂ ਰਖੈ ਤਿਨ ਨੇੜ ਨ ਆਵੈ ਤਿਨ ਪਉ ਸਾਗਰ ਤਰਨਾ ਪਉੜੀ ਅਗਮ ਅਗੋਚਰ ਤੂ ਤਣੀ ਸੱਚਾ ਅਲਖ ਅਪਾਰ ਤੂ ਦਾਤਾ ਸਭ ਮੰਗ ਦੇ ਇਕੋ ਦੇਵਨਾਰ ਜਿਨੀ ਸੇਵਿਆ ਤਿਨੀ ਸੁਖ ਪਾਇਆ ਗੁਰਮਤੀ ਵਿਚਾਰ ਇਕਨੋ ਤੁਦਿ ਏਵੈ ਭਾਵਦਾ ਮਾਇਆ ਨਾਲ ਪਿਆਰ ਗੁਰ ਕੈ ਸਬਦ ਸਲਾਹੀਐ ਅੰਤਰ ਪ੍ਰੇਮ ਪਿਆਰ ਵਿਣ ਪ੍ਰੀਤੀ ਭਗਤ ਨਾ ਹੋਵਈ ਵੇਣ ਸਤ ਗੁਰ ਨ ਲੱਗੈ ਪਿਆਰ ਤੂ ਪ੍ਰਭ ਸਬ ਤਉਦ ਸੇਵਦੇ ਇਕ ਢਾਡੀ ਕਰੇ ਪੁਕਾਰ ਦੇ ਦਾਨ ਸੰਤੋਖਿਆ ਸੱਚਾ ਨਾਮ ਮਿਲੈ ਆਧਾਰ ਸਲੋਕ ਮਹੱਲਾ ਪਹਿਲਾ ਰਾਤੀ ਕਾਲ ਘਟੈ ਦਿਨ ਕਾਲ ਛਿਜੈ ਕਾਇਆ ਕੋ ਏ ਪਰਾਲ ਵਰਤਣ ਵਰਤਿਆ ਸਰਬ ਜੰਜਾਲ ਭੁੱਲਿਆ ਚੁੱਕ ਗਿਆ ਤਪ ਤਾਲ ਅੰਦਾ ਝੱਕ ਝੱਕ ਪਾਇਆ ਅੰਦਾ ਚ ਅੱਖ ਚ ਅੱਖ ਪਇਆ ਝੀਰ ਪਿਛੈ ਰੂਵੈ ਲਿਆਵੈ ਫੇਰ ਬਿਨ ਬੂਝੇ ਕਿਛ ਸੂਜੈ ਨਾਹੀ ਮੋਇਆ ਰੋਹੇ ਰੋਂਦੇ ਮਰ ਜਾਹੀ ਨਾਨਕ ਖਸ ਮੈਂ ਏਵੈ ਭਾਵੇਂ ਸੇਈ ਮੋਏ ਜਿਨ ਚਿਤ ਨ ਆਵੈ ਮਹੱਲਾ ਪਹਿਲਾ ਮੁਆ ਪਿਆਰ ਪ੍ਰੀਤ ਮੁਈ ਮੁਆ ਵੈਰਵਾਦੀ ਬਨ ਗਿਆ ਰੂਪ ਵਿਣਸਿਆ ਦੁਖੀ ਦੇਹ ਰੁਲੀ ਕਿਥੋ ਆਇਆ ਕਹਿ ਗਿਆ ਕੀ ਹੋ ਨਸਿਓ ਕਿਹੋ ਸੀ ਮਨ ਮੁਖ ਗੱਲਾ ਗੋਈਆ ਕੀਤਾ ਚਾਉ ਰਲੀ ਨਾਨਕ ਸੱਚੇ ਨਾਮ ਬਿਨ ਸਿਰ ਖੋਰ ਪਤ ਪਾਡੀ ਪੌੜੀ ਅੰਮ੍ਰਿਤ ਨਾਮ ਸਦਾ ਸੁਖ ਦਾਤਾ ਅੰਤੇ ਹੋਏ ਸਖਾਈ ਬਾਜ ਗੁਰੂ ਜਗਤ ਬਉਰਾਨਾ ਨਾ ਵੈ ਸਾਰਨ ਪਾਈ ਸਤ ਗੁਰ ਸੇਵਹਿ ਸੇ ਪਰਵਾਨ ਜਿਨ ਜੋਤੀ ਜੋਤ ਮਿਲਾਈ ਸੋ ਸਾਹਿਬ ਸੋ ਸੇਵਕ ਤੇਹਾ ਜਿਸ ਭਾਣਾ ਮਨ ਵਸਾਈ ਆਪੜੇ ਭਾਣੇ ਕਹੋ ਕਿਨ ਸੁਖ ਪਾਇਆ ਅੰਦਾ ਅੰਦ ਕਮਾਈ ਬਿਖਿਆ ਕਦੇ ਹੀ ਰੱਜੈ ਨਾਹੀ ਮੂਰਖ ਭੋਖ ਨਜਾਈ ਦੂਜੈ ਸਭ ਕੋ ਲੱਗ ਬਿਗੁੱਤਾ ਬਿਨ ਸਤਗੁਰੂ ਬੂਝ ਨਪਾਈ ਸਤਗੁਰ ਸੇਵੇ ਸੋ ਸੁਖ ਪਾਏ ਜਿਸਨੋ ਕਿਰਪਾ ਕਰੇ ਰਜਾਈ ਸਲੋਕ ਮਹੱਲਾ ਪਹਿਲਾ ਸ਼ਰਮ ਧਰਮ ਦੋਏ ਨਾਨਕਾ ਜੀ ਧਨ ਫਲੈ ਪਾਈ ਸੋ ਧਨ ਮਿੱਤਰ ਨ ਕਾਂਡਿਐ ਜਿਤ ਸਿਰ ਚੋਟਾਂ ਖਾਈ ਜਿਨ ਕੈ ਪੱਲੈ ਧਨ ਵਸੈ ਤਿਨ ਕਾ ਨਾਉ ਫਕੀਰ ਜਿਨ ਕੈ ਹਿਰਦੈ ਤੂ ਵਸੈ ਤੇ ਨਰ ਗੁਣੀ ਗਹੀਰ ਮਹੱਲਾ ਪਹਿਲਾ ਦੁਖੀ ਦੁਨੀ ਸਹੇੜੀਐ ਜਾਏ ਤਾ ਲੱਗੈ ਦੁਖ ਨਾਨਕ ਸੱਚੇ ਨਾਮ ਵੇਨ ਨਾਨਕ ਸੱਚੀ ਨਾਮ ਬੇਨ ਕਿਸੈ ਨ ਲੱਤੀ ਭੁਖ ਰੂਪੀ ਭੁਖ ਨ ਉਤਰੈ ਜਾਂ ਦੇਖਾਂ ਤਾਂ ਭੁਖ ਜੇਤੇ ਰਸ ਸਰੀਰ ਕੇ ਤੇਤੇ ਲੱਗੈ ਦੁਖ ਮਹੱਲਾ ਪਹਿਲਾ ਅੰਦੀ ਕੰਮੀ ਅੰਦ ਮਨ ਮਨ ਅੰਦੈ ਤਨ ਅੰਦ ਚਿੱਕੜ ਲਾਇਆ ਕੀ ਤੀਐ ਜਾਂ ਟੁੱਟੈ ਪੱਥਰ ਬੰਦ ਬੰਦ ਟੁੱਟਾ ਬੀੜੀ ਨਹੀਂ ਨਾ ਤੁਲਹਾ ਨਾ ਹਾਤ ਨਾਨਕ ਸੱਜੇ ਨਾਮ ਵੇਣ ਕੀਤੇ ਡੁੱਬੇ ਸਾਥ ਮਹੱਲਾ ਪਹਿਲਾ ਲਖਮਣ ਸੋਏ ਨਾ ਲਖਮਣ ਰੂਪਾ ਲਖ ਸਾਹ ਸਿਰ ਸਾਹ ਲਖ ਲਸ਼ਕਰ ਲਖ ਵਾਜੀ ਨੀਜੀ ਲਖੀ ਘੋੜੀ ਪਾਤ ਸਾਹ ਜਿੱਥੈ ਸਾਇਰ ਲੰਗਣਾ ਅਗਨ ਪਾਣੀ ਅਸਗਾਹ ਕੰਦੀ ਦੇਸ ਨਾਵਈ ਤਾਹੀ ਪਵੈ ਕਹਾਹ ਨਾਨਕ ਓਥੈ ਜਾਣੀਐ ਸਾਹ ਕੇਈ ਪਾਤ ਸਾਹ ਪਉੜੀ ਇਕਨਾ ਗਲੀ ਜੰਜੀਰ ਬੰਦ ਰਬਾਣੀਐ ਬੱਦੇ ਛੁੱਟੈ ਸੱਚ ਸੱਚ ਪਛਾਣੀਐ ਇਕਨਾ ਗਲੀ ਜੰਜੀਰ ਬੰਦ ਰਬਾਣੀਐ ਬੱਦੇ ਛੁੱਟੈ ਸੱਚ ਸੱਚ ਪਛਾਣੀਐ ਲਿਖਿਆ ਪੱਲੇ ਪਾਈ ਸੂ ਸੱਚ ਜਾਣੀਐ ਹੁਕਮੀ ਹੋਏ ਨਬੀੜ ਗਿਆ ਜਾਣੀਐ ਭਉ ਜਲ ਤਾਰਣ ਹਾਰ ਸਬਦ ਪਛਾਣੀਐ ਚੋਰ ਜਾਰ ਜੂਆਰ ਪੀੜੇ ਕਹਾਣੀਐ ਨਿੰਦ ਕਲਾਇ ਤਬਾਰ ਮਿਲੇ ਹੜ ਵਾਣੀਐ ਗੁਰਮੁਖ ਸੱਚ ਸਮਾਏ ਸੋ ਦਰਗਹਿ ਜਾਣੀਐ ਸਲੋਕ ਮਹੱਲਾ ਦੂਜਾ ਨਾਉ ਫਕੀਰੈ ਪਾਤਸਾਹੂ ਮੂਰਖ ਪੰਡਤ ਨਾਉ ਅੰਦੇ ਕਾ ਨਾਉ 파ਰਖੂ ਏਵੈ ਕਰੇ ਗਵਾਉ ਇਲਤ ਕਾ ਨਾਉ ਚੌਧਰੀ ਕੂੜੀ ਪੂਰੇ ਥਾਉ ਨਾਨਕ ਗੁਰਮੁਖ ਜਾਣੀਐ ਕਾਲ ਕਾ ਏਹ ਨਿਆਉ ਮਹੱਲਾ ਪਹਿਲਾ ਹਰਣਾ ਬਾਜਾਂ ਤੈ ਸਿੱਖਦਾਰਾਂ ਇਹਨਾ ਪੜਿਆ ਨਾਉ ਹਾਂਦੀ ਲੱਗੀ ਜਾਤ ਫਹਾਇਨ ਅੱਗੇ ਨਾਹੀ ਥਾਉ ਸੋ ਪੜਿਆ ਸੋ ਪੰਡਤ ਬੀਨਾ ਜਿਨੀ ਕਮਾਣਾ ਨਾਉ ਪਹਿਲੋ ਦੀ ਜੜ ਅੰਦਰ ਜੰਮੈ ਤਾ ਉੱਪਰ ਹੋਵੈ ਛਾਉ ਰਾਜੇ ਸੀ ਮੁਕੱਦਮ ਕੁੱਤੇ ਜਾਏ ਜਗਾਇਨ ਬੈਠੇ ਸੁੱਤੇ ਚਾਕਰ ਨਹਿਦਾ ਪਾਇਨ ਘਾਉ ਰੱਤ ਪੇਤ ਕੁੱਤੇ ਹੋ ਚੱਟ ਜਾਹੋ ਜਿੱਥੈ ਜੀਆਂ ਹੋ ਸੀਸਾਰ ਨਕੀ ਵੱਢੀ ਲਾਇ ਇਤਬਾਰ ਪੌੜੀ ਆਪ ਉਪਾਏ ਮੇਦਨੀ ਆਪੇ ਕਰਦਾ ਸਾਰ ਭੈ ਬਿਨ ਪਰਮ ਨਾ ਕੱਟੀਐ ਨਾਮ ਨ ਲੱਗੈ ਪਿਆਰ ਸਤਗੁਰ ਤੇ ਭਉ ਊਪਜੈ ਪਾਈਐ ਮੋਖ ਦੁਆਰ ਭੈ ਤੀ ਸਹਿਜ ਪਾਈਐ ਮਿਲ ਜੋਤੀ ਜੋਤ ਅਪਾਰ ਪੈ ਤੇ ਪੈ ਜਲ ਲੰਗੀ ਐ ਗੁਰਮਤੀ ਵਿਚਾਰ ਪੈ ਤੇ ਨਿਰਭਉ ਪਾਈਐ ਜਿਸ ਦਾ ਅੰਤ ਨ ਪਾਰਾਵਾਰ ਮਨ ਮੁਖ ਪੈ ਕੀ ਸਾਰ ਨ ਜਾਣੀ ਤ੍ਰਿਸ਼ਨਾ ਜਲਤੇ ਕਰਹਿ ਪੁਕਾਰ ਨਾਨਕ ਨਾਵੇ ਹੀ ਤੇ ਸੁਖ ਪਾਇਆ ਗੁਰਮਤੀ ਉਰਤਾਰ ਸਲੋਕ ਮਹੱਲਾ ਪਹਿਲਾ ਰੂਪੈ ਕਾਮੈ ਦੋਸਤੀ ਭੁਖੈ ਸਾਦੈ ਗੰਡ ਲੱਬੈ ਮਾਲੈ ਕੁਲ ਮਿਲ ਮਿਚਲ ਊਂਗੈ ਸੌੜ ਪਲੰਗ ਭੌਂਕੈ ਕੂਪਕੋ ਆਰ ਹੋਏ ਫੱਕੜ ਪਿਟੇ ਅੰਦ ਚੁੱਪੈ ਚੰਗਾ ਨਾਨਕਾ ਬਿਣ ਨਾਵੇ ਮੋਹਿ ਗੰਧ ਮਹੱਲਾ ਪਹਿਲਾ ਰਾਜਮਾਲ ਰੂਪ ਜਾਤ ਜੋਬਨ ਪੰਜੇ ਠੱਗ ਇੰਨੀ ਠੱਗੀ ਜਗ ਠੱਗਿਆ ਕਿਨੈ ਨ ਰੱਖੀ ਲੱਜ ਇੰਨੀ ਠੱਗੀ ਜਗ ਠੱਗਿਆ ਕਿਨੈ ਨ ਰੱਖੀ ਲੱਜ ਇਨਾ ਠੱਗਨ ਠੱਗ ਸੀ ਜੇ ਗੁਰ ਕੀ ਪੈਰੀ ਪਾਹੇ ਨਾਨਕ ਕਰਮਾਂ ਬਾਹਰੀ ਹੋਰ ਕੀਤੇ ਮੁਠੇ ਜਾਹੇ ਪੌੜੀ ਪੜਿਆ ਲੇਖੇਦਾਰ ਲੇਖਾ ਮੰਗੀਐ ਬਿਨ ਨਾਵੇ ਕੂੜਿਆਰ ਔਖਾ ਤੰਗੀਐ ਓ ਘਟ ਰੁਦੇ ਰਾਹ ਗਲੀਆਂ ਰੋਕੀਆਂ ਸੱਚਾ ਵੇਪਰਵਾਹ ਸਬਦ ਸੰਤੋਖੀਆ ਗੈਰ ਗਬੀਰ ਅਤਾਹ ਹਾਥ ਨ ਲੱਭਈ ਮੋਹੇ ਮੋਹ ਚੋਟਾ ਖਾਹ ਬਿਨ ਗੁਰ ਕੋ ਇਹ ਨ ਛੁੱਟਸੀ ਪਾਤਸ਼ੇਤੀ ਘਰ ਜਾਹੁ ਨਾਮ ਵਖਾਣੀਐ ਹੁਕਮੀ ਸਾਗਿਰਾਹ ਦੇਂਦਾ ਜਾਣੀਐ ਸਲੋਕ ਮਹੱਲਾ ਪਹਿਲਾ ਪੌਣੇ ਪਾਣੀ ਅਗਨੀ ਜੀਉ ਤਿਨ ਕਿਆ ਖੁਸੀਆ ਕਿਆ ਪੀੜ ਧਰਤੀ ਪਾਤਾਲੀ ਆਕਾਸੀ ਇਕ ਦਰ ਰਹਿਨ ਵਜੀਰ ਇਕ ਨਾ ਵੱਡੀ ਅਰਜ਼ਾ ਇਕ ਮਰੂ ਹੈ ਜਹੀਰ ਇਕ ਦੇਖਾ ਹੈ ਨਿਖਟੈ ਨਹੀਂ ਇਕ ਸਦਾ ਫਿਰੈ ਪਗੀਰ ਹੁਕਮੀ ਸਾਜੇ ਹੁਕਮੀ ਟਾਹੇ ਏਕ ਚਸੇ ਮਹਿ ਲਖ ਸਭ ਕੋ ਨਥੈ ਨਥਿਆ ਬਖਸੇ ਢੋੜੇ ਨਥ ਵਰਨਾ ਚਿਹਨਾ ਬਾਹਰ ਲੇਖੇ ਬਾਜ ਅਲਖ ਕਿਉ ਲਕਤੀ ਹੈ ਕਿਉ ਕਥਿਐ ਕਿਉ ਆਖੀਐ ਜਾਪੈ ਸਚੋ ਸਤ ਕਰਣਾ ਕਤਨਾਕਾਰ ਸਭ ਨਾਨਕ ਆਪ ਅਕਤ ਅਕਤ ਕੀ ਕਥਾ ਸੁਣੀ ਰਿੱਧ ਬੁੱਧ ਸਿੱਧ ਗਿਆਨ ਸਦਾ ਸੁਖ ਹੋਏ ਮਾ ਅੱਲਾ ਪਹਿਲਾ ਅਜਰ ਜਰੈ ਤ ਨਉ ਕੁਲ ਬੰਦ ਪੂਜੈ ਪ੍ਰਾਨ ਹੋਵੈ ਤਿਰਕੰਦ ਕਹਾਂ ਤੇ ਆਇਆ ਕਹਾਂ ਇਹੋ ਜਾਣ ਜੀਵਤ ਮਰਤ ਰਹੇ ਪਰਵਾਣ ਹੁਕਮੈ 부ਝੈ ਤਤ ਪਛਾਣੈ ਇਹੋ ਪ੍ਰਸਾਦ ਗੁਰੂ ਤੇ ਜਾਣੈ ਹੋਂਦਾ ਫੜਿਅਗ ਨਾਨਕ ਜਾਣ ਨਾ ਹੋ ਨਾ ਮੈਂ ਜੂਨੀ ਪਾਣ ਪੌੜੀ ਪੜਿ ਗਿਆ ਨਾਮ ਸਾਲਾਹ ਹੋਰ ਬੁੱਧੀ ਮਿੱਥਿਆ ਬਿਨ ਸੱਚੇ ਵਾਪਾਰ ਜਨਮ ਬਿਰਥਿਆ ਅੰਤ ਨ ਪਾਰਾ ਵਾਰ ਨ ਕਿਨਹੀ ਪਾਇਆ ਸਭ ਜਗ ਗਰਭ ਗੁਬਾਰ ਤਿਨ ਸੱਚ ਨ ਪਾਇਆ ਚੱਲੇ ਨਾਮ ਵਿਸਾਰ ਤਾਵਣ ਤਤਿਆ ਬਲ ਦੀ ਅੰਦਰ ਤੇਲ ਦੁਬਦਾ ਕਤਿਆ ਆਇਆ ਉੱਠੀ ਖੇਲ ਫਿਰੈ ਉਵਤਿਆ ਨਾਨਕ ਸੱਚੈ ਮੀਲ ਸੱਚੈ ਰਤਿਆ ਸਲੋਕ ਮਹੱਲਾ ਪਹਿਲਾ ਪਹਿਲਾ ਮਾਸੂ ਨਿੰਮਿਆ ਮਾਸੈ ਅੰਦਰ ਵਾਸ ਜੀਉ ਪਾਇ ਮਾਸ ਮੋਹਿ ਮਿਲਿਆ ਹੱਡ ਚੰਮ ਤਨ ਮਾਸ ਮਾਸੂ ਬਾਹਰ ਕੱਢਿਆ ਮੰਮਾ ਮਾਸ ਗਿਰਾਸ ਮੋਹ ਮਾਸੈ ਕਾ ਜੀਬ ਮਾਸੈ ਕੀ ਮਾਸੈ ਅੰਦਰ ਸਾਸ ਵੱਡਾ ਹੋਆ ਬੀ ਆਹਿਆ ਕਰ ਲੈ ਆਇਆ ਮਾਸ ਮਾਸ ਹੋਈ ਮਾਸ ਊਪਜੈ ਮਾਸ ਹੋਈ ਮਾਸ ਊਪਜੈ ਮਾਸ ਹੋ ਸੱਬੋ ਸਾਗ ਸਤਿਗੁਰ ਮਿਲਿਆ ਹੁਕਮ 부ਝੀਐ ਤਾਂ ਕੋ ਆਵੈ ਰਾਸ ਆਪ ਛੁਟੇ ਨਹਿ ਝੂਟੀਐ ਨਾਨਕ ਬਚਨ ਬਿਨਾਸ ਮਹੱਲਾ ਪਹਿਲਾ ਮਾਸ ਮਾਸ ਕਰ ਮੂਰਖ ਝਗੜੇ ਗਿਆਨ ਧਿਆਨ ਨਹੀਂ ਜਾਣੈ ਕੌਣ ਮਾਸ ਕੌਣ ਸਾਗ ਕਹਾਵੇ ਕਿਸ ਮਹ ਬਾਬ ਸਮਾਣੀ ਗੈਂਡਾ ਮਾਰ ਹੋਮ ਜਗ ਕੀਏ ਦੇਵਤਿਆਂ ਕੀ ਬਾਣੀ ਮਾਸ ਛੋੜ ਬੈਸ ਨੱਕ ਪਕੜਹਿ ਰਾਤੀ ਮਾਸ ਖਾਣੇ ਫੜ ਕਰ ਲੋਕਾਂ ਨੂੰ ਦਿਖਲਾਵਹਿ ਗਿਆਨ ਧਿਆਨ ਨਹੀਂ ਸੂਜੈ ਨਾਨਕ ਅੰਦੇ ਸਿਓ ਕਿਆ ਕਹੀਐ ਕਹ ਨਾ ਕਹਿਆ ਬੂਝੈ ਅੰਦਾ ਸੂਈ ਜੇ ਅੰਧ ਕਮਾਵੇ ਇਸ ਰਿਦੈ ਸਿ ਲੋਚਨ ਨਾਹੀ ਮਾਤ ਪਿਤਾ ਕੀ ਰਕਤ ਨ ਪੰਨੇ ਮੱਛੀ ਮਾਸ ਨਾ ਖਾਈ ਇਸਤਰੀ ਪੁਰਖੈ ਜਾਂ ਨਿਸ ਮੇਲਾ ਉਥੈ ਮੰਦ ਕਮਾਹੀ ਮਸੋ ਨਿੰਮੇ ਮਸੋ ਜੰਮੇ ਹਮ ਮਾਸੈ ਕੇ ਭਾਂਡੇ ਗਿਆਨ ਧਿਆਨ ਕਾਸ਼ ਸੂਜੈ ਨਾਹੀ ਚਤੁਰ ਕਹਾਵੇ ਪਾਂਡੇ ਬਾਹਰ ਕਾ ਮਾਸ ਮੰਦਾ ਸੁਆਮੀ ਘਰ ਕਾ ਮਾਸ ਚੰਗੀਰਾ ਜੀ ਜੰਤ ਸਭ ਮਾਸ ਹੋਏ ਜੀ ਲਿਆ ਵਾਸੇਰਾ ਅਪਖ ਭਖੈ ਭਖ ਤਜ ਛੋੜੈ ਅੰਧ ਗੁਰੂ ਜਿਨ ਕੇ ਰਾ ਮਾਸ ਹੋ ਨਿੰਮੇ ਮਾਸ ਹੋ ਜੰਮੇ ਹਮ ਮਾਸੈ ਕੀ ਪਾਂਡੇ ਗਿਆਨ ਧਿਆਨ ਕਛ ਸੂਜੈ ਨਾਹੀ ਚਤਰ ਕਹਾਵੈ ਪਾਂਡੇ ਮਾਸ ਪੁਰਾਣੀ ਮਾਸਕ ਤੇਬੀ ਚੋ ਜੁਗ ਮਾਸ ਕਮਾਣਾ ਜੱਜ ਜੱਜ ਕਾਜ ਵਿਆਹ ਸੁਹਾਵੇ ਓਥੈ ਮਾਸ ਸਮਾਨ ਇਸਤਰੀ ਪੁਰਖ ਨਿਪਜਹਿ ਮਸ ਹੋ ਪਾਤ ਸਾਹਾ ਸੁਲਤਾਨਾ ਜੇ ਓਹੀ ਦਿਸੈ ਨਰਕ ਜਾਂਦੇ ਤਾਂ ਉਨ ਕਾ ਦਾਨ ਨਾ ਲੈਣਾ ਦੀਂਦਾ ਨਰਕ ਸੁਰਗ ਲੈ ਦੇ ਦੇਖੋ ਏਹ ਢਿਗਾਣਾ ਆਪ ਨਾ ਬੁੱਝੈ ਲੋਕ 부ਝਾਈ ਪਾਂਡੇ ਖਰਾ ਸਿਆਣਾ पांडे तू जाणै ही नाही किथों मास उपन्ना तोयो अन्न कमादक पाहा तोयो त्रै भवण गन्ना तोआ आखे हौ बोह बिद्ध आछा तोए बहुत विकार इति रस छूटो वे सन्यासी नानक कह विचारा पौड़ी हौ क्या आखा एक जीव तेरा अंत न किन्ही पाया ਸਚਾ ਸ਼ਬਦ ਵਿਚਾਰ ਸੇ ਤੁਝ ਹੀ ਮਾਹੇ ਸਮਾਇਆ ਇੱਕ ਭਗਵਾ ਵੇਸ ਕਰ ਪਰਮੰਦੀ ਦਿਨ ਸਤ ਗੁਰ ਕਿਨੈ ਨ ਪਾਇਆ ਦੇਸ ਦਸੰਤਰ ਭਵ ਤੱਕੀ ਤਉ ਦੇ ਅੰਦਰ ਆਪ ਲੁਕਾਇਆ ਗੁਰ ਕਾ ਸ਼ਬਦ ਰਤਨ ਹੈ ਕਰ ਚਾਨਣ ਆਪ ਦਿਖਾਇਆ ਆਪਣਾ ਆਪ ਪਛਾਣਿਆ ਗੁਰਮਤੀ ਸੱਚ ਸਮਾਇਆ ਆਵਾ ਗਾਉਣ ਬਜਾਰੀਆ ਬਾਜ਼ਾਰ ਜਿਨੀ ਰਚਾਇਆ ਇਕ ਥਿਰ ਸੱਚਾ ਸਲਾਹਣਾ ਜਿਨ ਮਨ ਸੱਚਾ ਭਾਇਆ